ਕੀ ਉਪਦੇਸ਼ ਕਰ ਰਹੇ ਹਨ ਗੁਰ ਸੇਵਾ ਤੇ ਸੁਖ ਉਪਜੈ ਫਿਰ ਦੁੱਖ ਨ ਲੱਗਾ ਆਏ ਜੰਮਣ ਮਰਨਾ ਮਿਟ ਗਿਆ ਕਾਲੇ ਕਾ ਕਿਛ ਨਾ ਬਸਾਏ ਗੁਰੂ ਸਾਹਿਬ ਫਰਮਾਨ ਕਰਦੇ ਹਨ ਗੁਰੂ ਦੀ ਸੇਵਾ ਕਰਨ ਦੇ ਨਾਲ ਸੁੱਖ ਪ੍ਰਗਟ ਹੁੰਦਾ ਹੈ ਉਹ ਸੁੱਖਾਂ ਦੀ ਮਣੀ ਦਾਤਾ ਪ੍ਰਾਪਤ ਹੋ ਜਾਂਦਾ ਹੈ ਫਿਰ ਦੁੱਖ ਲਾਗੇ ਲੱਗਦਾ ਨਹੀਂ ਜੰਮਣ ਮਰਨਾ ਮਿਟ ਗਿਆ ਕਾਲਾ ਕਾ ਕਿਛ ਨਾ ਬਸਾਏ ਜੰਮਣ ਮਰਨ ਗੁਰਸਿੱਖ ਦਾ ਖਤਮ ਹੋ ਜਾਂਦਾ ਹੈ ਅਤੇ ਕਾਲੇ ਲੇਖ ਇਹ ਵੀ ਕੁਝ ਨਹੀਂ ਵਿਗਾੜ ਪਾਉਂਦੇ ਹਰ ਸੇਤੀ ਮਨ ਰਵ ਰਿਹਾ ਸੱਚੇ ਰਿਹਾ ਸਮਾਏ ਨਾਨਕ ਹਉ ਬਲਹਾਰੀ ਤਿੰਨ ਕੋ ਜੋ ਚੱਲਣ ਸਤਿਗੁਰ ਪਾਏ ਹਰ ਸੇਤੀ ਮਨ ਰਵ ਰਿਹਾ ਸੱਚੇ ਰਿਹਾ ਸਮਾਏ ਹਰ ਸੇਤੀ ਮਨ ਰਵ ਰਿਹਾ ਸੱਚੇ ਰਿਹਾ ਸਮਾਏ ਉਹ ਮਨ ਜੋ ਟਿਕਦਾ ਨਹੀਂ ਇੱਧਰ ਉੱਧਰ ਭੱਜਾ ਫਿਰਦਾ ਹੈ ਮਨ ਦੇ ਅੰਦਰ ਉਹ ਪਰਮਾਤਮਾ ਉਹ ਦਾਤਾ ਸਮਾ ਜਾਂਦਾ ਹੈ ਵਸ ਜਾਂਦਾ ਹੈ ਨਾਨਕ ਹਉ ਬਲਹਾਰੀ ਤਿੰਨ ਕੋ ਜੋ ਚੱਲਣ ਸਤਿਗੁਰ ਪਾਏ ਨਾਨਕ ਹਉ ਬਲਹਾਰੀ ਤਿੰਨ ਕੋ ਜੋ ਚੱਲਣ ਸਤਿਗੁਰ ਪਾਏ ਐਸੇ ਜਨਾਂ ਤੋਂ ਵਾਰੇ ਜਾਈਏ ਬਲਹਾਰੇ ਜਾਈਏ ਜੋ ਸਤਿਗੁਰ ਦੇ ਭਾਣੇ ਵਿੱਚ ਚੱਲਦੇ ਨੇ ਸਤਿਗੁਰ ਦੇ ਕਹੇ 'ਤੇ ਚੱਲਦੇ ਨੇ ਮਹੱਲਾ ਤੀਜਾ ਬਿਨ ਸ਼ਬਦੈ ਸੁੱਧ ਨਾ ਹੋਵੇ ਜੇ ਅਨੇਕ ਕਰੈ ਸੀਗਾਰ ਬਿਨ ਸ਼ਬਦੈ ਸੁੱਧ ਨਾ ਹੋਵੇ ਜੇ ਅਨੇਕ ਕਰੈ ਸੀਗਾਰ ਫਿਰ ਕੀ ਸਾਰ ਨਾ ਜਾਣੀ ਦੂਜੈ ਪਾਏ ਪਿਆਰ ਸਾਕੁ ਸੁੱਧ ਸਾਕੁ ਲੱਖਣੀ ਨਾਨਕ ਨਾਰੀ ਵਿੱਚ ਕੁਨਾਰ ਤੀਸਰੇ ਪਾਤਸ਼ਾਹ ਫਰਮਾਨ ਕਰਦੇ ਹਨ ਬਿਨ ਸ਼ਬਦੈ ਸੁੱਧ ਨਾ ਹੋਵੇ ਜੇ ਅਨੇਕ ਕਰੈ ਸੀਕਾਰ ਬਗੈਰ ਸ਼ਬਦ ਤੋਂ ਜੀਵ ਰੂਪੀ ਇਸਤਰੀ ਸ਼ੁੱਧ ਹੁੰਦੀ ਨਹੀਂ ਭਾਵੇਂ ਜਿੰਨੇ ਮਰਜ਼ੀ ਸ਼ਿੰਗਾਰ ਕਰ ਲਵੇ ਜਿੰਨੇ ਮਰਜ਼ੀ ਢੰਗ ਅਪਣਾ ਲਵੇ ਫਿਰ ਕੀ ਸਾਰ ਨਾ ਜਾਣੀ ਦੂਜੈ ਪਾਏ ਪਿਆਰ ਪਰਮਾਤਮਾ ਦੀ ਸਾਰ ਨੂੰ ਜੀਵ ਰੂਪੀ ਇਸਤਰੀ ਜਾਣ ਨਹੀਂ ਸਕਦੀ ਅਤੇ ਸੰਸਾਰ ਵਿੱਚ ਜੀਵ ਰੂਪੀ ਇਸਤਰੀ ਨੇ ਪਿਆਰ ਪਾਇਆ ਹੋਇਆ ਹੈ ਸਾਕੁ ਸੁੱਧ ਸਾਕੁ ਲੱਖਣੀ ਨਾਨਕ ਨਾਰੀ ਵਿੱਚ ਕੁਨਾਰ ਐਸੀ ਜੀਵ ਰੂਪੀ ਇਸਤਰੀ ਉਹ ਲੱਖਣੀ ਹੈ ਉਹ ਸੁੱਧ ਹੈ ਜੋ ਕਿਨਾਰੇ 'ਤੇ ਚੱਲ ਰਹੀ ਹੈ ਸੱਚ ਨੂੰ ਪ੍ਰਾਪਤ ਜਿਸ ਨਾਰੀ ਨੇ ਕੀਤਾ ਨਹੀਂ ਪੌੜੀ ਹਰ ਹਰੇ ਆਪਣੀ ਦਇਆ ਕਰ ਹਰ ਬੋਲੀ ਬੈਣੀ ਹਰ ਨਾਮ ਤਿਆਈ ਹਰ ਉਚਰਾ ਹਰ ਲਾਹਾ ਲੈਣੀ ਹਰ ਹਰ ਆਪਣੀ ਦਇਆ ਕਰ ਹਰ ਬੋਲੀ ਬੈਣੀ ਇਸ ਪੌੜੀ ਦੇ ਅੰਦਰ ਗੁਰੂ ਸਾਹਿਬ ਫਰਮਾਨ ਕਰਦੇ ਨੇ ਐਸੇ ਜੀਵ ਰੂਪੀ ਇਸਤਰੀ ਜਿਸ 'ਤੇ ਪਰਮਾਤਮਾ ਦਇਆ ਦਾ ਹੱਥ ਰੱਖ ਕੇ ਆਪਣੀ ਬੋਲੀ 'ਤੇ ਬਹਿਣੀ 'ਤੇ ਚਲਾ ਦਿੰਦਾ ਹੈ ਉਸ ਦੀ ਦਇਆ ਹੈ ਉਸ ਦੀ ਕਿਰਪਾ ਹੈ ਉਹ ਦਇਆ ਦਾ ਵਾਲੀ ਹੈ ਹਰ ਨਾਮ ਧਿਆਈ ਹਰ ਉਚਰਾ ਹਰ ਲਾਹਾ ਲੈਣੀ ਐਸੀ ਜੀਵ ਰੂਪੀ ਇਸਤਰੀ ਹਰੀ ਦਾ ਨਾਮ ਧਿਆਉਂਦੀ ਹੈ ਹਰੀ ਦੇ ਨਾਮ ਨੂੰ ਉਚਾਰਦੀ ਹੈ ਅਤੇ ਹਰੀ ਦਾ ਹੀ ਲਾਹ ਖੜਦੀ ਹੈ ਜੋ ਜਪਦੇ ਹਰ ਦਿਨ ਸਰਾਤ ਤਿੰਨ ਹਉ ਕੁਰਬਾਣੀ ਜੋ ਜਪਦੇ ਹਰ ਦਿਨ ਸਰਾਤ ਤਿੰਨ ਹਉ ਕੁਰਬਾਣੀ ਐਸੇ ਜੀਵ ਰੂਪੀ ਇਸਤਰੀ ਤੋਂ ਵਾਰੇ ਜਾਈਏ ਜੋ ਰਾਤ ਦਿਨ ਹੇ ਵਾਹਿਗੁਰੂ ਤੇਰਾ ਨਾਮ ਜਪਦੇ ਨੇ ਰਾਤ ਦਿਨ ਤੇਰੇ ਨਾਮ ਨੂੰ ਧਿਆਉਂਦੇ ਨੇ ਨਾਮ ਦੀ ਕਮਾਈ ਕਰਦੇ ਨੇ ਨਾਮ ਦੇ ਭੰਡਾਰੇ ਭਰਦੇ ਨੇ ਜਿੰਨਾ ਸਤਿਗੁਰ ਮੇਰਾ ਪਿਆਰਾ ਰਾਧਿਆ ਤਿੰਨ ਜਨ ਦੇਖਾ ਨੈਣੀ ਜਿੰਨਾ ਸਤਿਗੁਰ ਮੇਰਾ ਪਿਆਰਾ ਰਾਧਿਆ ਤਿੰਨ ਜਨ ਦੇਖਾ ਨੈਣੀ ਜਿੰਨਾ ਪਿਆਰੇ ਸਤਿਗੁਰੂ ਦੀ ਆਰਾਧਨਾ ਕੀਤੀ
ऐसे जनों नूं गुरु साहिब कहिंदे ने मैं अपने नैणा जरिए देख रहा हाँ। हौ वारिया अपने गुरु को जिन मेरा हर सज्जन मेलिया सैणी, हौ वारिया अपने गुरु को जिन मेरा हर सज्जन मेलिया सैणी। ऐसे गुरु तो वारे जाइए बलहारे जाइए जिन्हें हरी सज्जन दे नाल ओ सियाने दे नाल मेरा मेल करवा दिता, मैनू हरी दे रंग विच रंगा दिता, हरी दे नाम विच ला दिता। हौ वारिया अपने गुरु को जिन मेरा हर सज्जन मेलिया सैणी, हौ वारिया अपने गुरु को जिन मेरा हर सज्जन मेलिया सैणी। वाहिगुरु जी का खालसा, वाहिगुरु जी की फतेह। श्लोक महला चौथा। हर दर्शन स्यो प्रीत है, हर दर्शन को मित, हर दर्शन कै वस है जो जंती कै वस जंत। हर के दास हर ध्याय दे कर प्रीतम स्यो नियो, कृपा करके सुनो प्रभ सब जग में वरस मेहो। जो हर दर्शन की उस्तत है सा हर की वडियाई, हरे अपनी वड्याई भाव दी जन का जयकार कराई। सो हर जन नाम ध्याय दा हर हर जन एक समान, जन नानक हर का दास है हर पैज रखो भगवान। महला चौथा। नानक प्रीत लाई तिन सच है तिस बन रहन न जाई, सतगुर मिले त पूरा पाइया हर रस रसन रसाई। पौड़ी। रैन दिन पर बात तू है ही कावण, जी जंत सरबत नौ तेरा ध्यावण। तू दाता दातार तेरा दिता खावण, भगत जना कै संग पाप गवावण। जन नानक सद बलहार बल बल जावण, जन नानक सद बलहार बल बल जावण। वाहिगुरु जी का खालसा, वाहिगुरु जी की फतेह। श्लोक महला चौथा। हर दासन से प्रीत है हर दासन को मित, हर दासन कै वस है जो जंती कै वस जंत। चौथे पाशा साहिब श्री गुरु रामदास महाराज इस श्लोक अंदर सानू की उपदेश कर रहे हैं। हर दासन से प्रीत है हर दासन को मित, हरी दे दास नाल साडी प्रीत लग गई है, हरी दास ही साडा मित्र है। इत्थे हरी दास सतगुरु नूं कहा है हर दासन कै वस है जो जंती कै वस जंत। हरी दास सतगुरु दे वस है, वस विच सब कुछ है। जो जंती कै वस जंत, जिदा जंदा जिस तरह जनता दे वस सारी जनता है। हर के दास हर ध्याय दे कर प्रीतम स्यो नियो, हर के दास हर ध्याय दे कर प्रीतम स्यो नियो। हरि दे दास हरि नूं ध्यांदे ने, ऐसे हरि दे दासा ने प्रीतम दे नाल नेह लाया हुंदा है। किरपा करके सुनो प्रभ सब जग में वरसै मेहो, किरपा करके सुनो प्रभ सब जग में वरसै मेहो। ओ वाहिगुरु किरपा करता है हरी दी गल नूं सुनो, हरी ही सारे जग अंदर वरसा करता है, मीह वरांदा है, भाव सब कुछ हरी दे दास कोल है। जो हर दासन की उस्तत है सा हर की वडियाई, जो हर दासन की उस्तत है सा हर की वडियाई। हरी दे दास दी जेड़ी वड्याई है ओही हरी दी वड्याई है। हरी दा दास ही सतगुरु है, साधु है जो सच नाल जोड़दा है। ऐसे सतगुरु नूं गुरबाणी अंदर गुरु कह के भी पुकारिया है। जो हर दासन की उस्तत है सा हर की वड्याई, हरे अपनी वड्याई भाव दी जन का जयकार कराई। हरे अपनी वड्याई भाव दी
ਜਨ ਕਾ ਜੈਕਾਰ ਕਰਿਆਈ। ਜੋ ਹਰੀ ਦੀ ਵਡਿਆਈ ਕਰਦਾ ਹੈ, ਹਰੀ ਸੇਵਕ ਦੀ ਵਡਿਆਈ ਕਰਾ ਦਿੰਦਾ ਹੈ, ਸੇਵਕ ਦੀ ਜੈ ਜੈਕਾਰ ਕਰਾ ਦਿੰਦਾ ਹੈ। ਸੋ ਹਰ ਜਨ ਨਾਮ ਧਿਆਏ ਦਾ, ਹਰ ਹਰ ਜਨ ਇੱਕ ਸਮਾਨ। ਜੋ ਹਰ ਜਨ ਨਾਮ ਧਿਆਏ ਦਾ, ਹਰ ਹਰ ਜਨ ਇੱਕ ਸਮਾਨ। ਜੋ ਹਰੀ ਦਾ ਜਨ ਹਰੀ ਦਾ ਨਾਮ ਧਿਆਉਂਦਾ ਹੈ, ਉਹ ਹਰੀ ਦਾ ਜਨ ਹਰੀ ਦੇ ਸਮਾਨ ਹੀ ਹੋ ਜਾਂਦਾ ਹੈ, ਹਰੀ ਵਰਗਾ ਹੀ ਬਣ ਜਾਂਦਾ ਹੈ। ਜੇ ਨਾਨਕ ਹਰ ਕਾ ਦਾਸ ਹੈ, ਹਰ ਪੈਜ ਰੱਖੋ ਭਗਵਾਨ। ਜੇ ਨਾਨਕ ਹਰ ਕਾ ਦਾਸ ਹੈ, ਹਰ ਪੈਜ ਰੱਖੋ ਪਰ ਭਗਵਾਨ। ਜੋ ਹਰੀ ਦਾ ਦਾਸ, ਪਰਮਾਤਮਾ ਦੀ ਕਿਰਪਾ ਨਾਲ ਹਰੀ ਦੇ ਦਾਸ, ਹਰੀ ਦਾ ਦਾਸ ਹਰੀ ਦੀ ਸੇਵਾ ਕਰਦਾ ਹੈ। ਹੇ ਵਾਹਿਗੁਰੂ ਸੱਚਿਆ ਪਾਤਸ਼ਾਹ, ਹੇ ਦਾਤਾ, ਐਸੇ ਹਰੀ ਦੀ ਦਾਸ ਦੀ ਪਹਿਜ ਰੱਖੋ, ਲਜਾ ਪਤਾ ਰੱਖੋ। ਮਹੱਲਾ ਚੌਥਾ। ਨਾਨਕ ਪ੍ਰੀਤ ਲਾਈ ਤਿਸ ਤਿੰਨ ਸੱਚ ਹੈ, ਤਿਸ ਬਿਨ ਰਹਿਣ ਨਾ ਜਾਈ। ਨਾਨਕ ਪ੍ਰੀਤ ਲਾਈ ਤਿੰਨ ਸੱਚ ਹੈ, ਤਿਸ ਬਿਨ ਰਹਿਣ ਨਾ ਜਾਈ। ਜਿਨ੍ਹਾਂ ਗੁਰਸਿੱਖਾਂ ਨੇ ਉਸ ਪਰਮਾਤਮਾ ਵਿੱਚ ਪ੍ਰੀਤ ਲਾਈ, ਨਾਨਕ ਪ੍ਰੀਤ ਲਾਈ ਤਿੰਨ ਸੱਚ ਹੈ, ਤਿਸ ਬਿਨ ਰਹਿਣ ਨਾ ਜਾਈ। ਐਸੇ ਇਨਸਾਨ ਸੱਚ ਨਾਲ ਜੁੜ ਜਾਂਦੇ ਨੇ, ਉਹ ਸੱਚ ਨਾਲ ਐਸੇ ਗੁਰਸਿੱਖਾਂ ਦੀ ਪ੍ਰੀਤ ਪੈ ਜਾਂਦੀ ਹੈ। ਸਤਿਗੁਰ ਮਿਲੈ ਤਾਂ ਪੂਰਾ ਪਾਈਐ, ਹਰ ਰਸ ਰਸਾਂ ਰਸਾਈ। ਜਦੋਂ ਗੁਰਸਿੱਖ ਨੂੰ ਸਤਿਗੁਰੂ ਮਿਲਦਾ ਹੈ, ਉਹ ਪੂਰਾ ਸਤਿਗੁਰੂ ਪ੍ਰਾਪਤ ਹੋ ਜਾਂਦਾ ਹੈ, ਅਤੇ ਹਰੀ ਦਾ ਰਸ ਅੰਦਰੋਂ ਗੁਰਸਿੱਖ ਨੂੰ ਮਿਲਦਾ ਹੈ, ਉਹ ਰਸ ਨੂੰ, ਰਸ ਦਾ ਪਾਨ ਅੰਦਰੋਂ ਕਰਦਾ ਹੈ। ਪੌੜੀ ਰਹਿਣ ਦਿਨਸ ਪ੍ਰਭਾਤ, ਤੂੰ ਹੈ ਹੀ ਗਾਵਣਾ। ਜੀ ਜੰਤ ਸਿਰ ਬੱਤ ਨਾਉ ਤੇਰਾ ਧਿਆਵਣਾ। ਫਿਰ ਐਸੇ ਗੁਰਸਿੱਖ ਰਾਤ ਦਿਨ ਅੰਮ੍ਰਿਤ ਵੇਲੇ ਉਸ ਵਾਹਿਗੁਰੂ ਦੇ ਹੀ ਗੀਤ ਗਾਉਂਦੇ ਨੇ। ਜੀ ਜੰਤ ਸਿਰ ਬੱਤ ਨਾਉ ਤੇਰਾ ਧਿਆਵਣਾ। ਸਾਰੇ ਜੀ ਜੰਤ, ਸਾਰਾ ਸੰਸਾਰ ਹੀ ਹੇ ਵਾਹਿਗੁਰੂ ਤੇਰਾ ਨਾਮ ਧਿਆਉਂਦੇ ਨੇ, ਤੈਨੂੰ ਯਾਦ ਕਰਦੇ ਨੇ, ਤੇਰੇ ਨਾਮ ਦੇ ਭੰਡਾਰੇ ਭਰਦੇ ਨੇ। ਤੂੰ ਦਾਤਾ ਦਾ ਤਾਰ ਤੇਰਾ ਦਿੱਤਾ ਖਾਵਣਾ। ਹੇ ਸੱਚਿਆ ਪਾਤਸ਼ਾਹ, ਤੂੰ ਦਾਤਾ ਹੈ, ਤੂੰ ਦਾਤਿਆਂ ਦਾ ਦਾਤਾ ਹੈ, ਤੇਰਾ ਹੀ ਦਿੱਤਾ ਸਾਰੇ ਖਾਂਦੇ ਹਾਂ, ਤੂੰ ਹੀ ਦੇਵਣ ਵਾਲਾ ਹੈ, ਤੂੰ ਹੀ ਦਿੰਦਾ ਹੈ, ਅਸੀਂ ਲੈਂਦੇ ਹਾਂ। ਤੂੰ ਦਿੰਦਾ ਥੱਕਦਾ ਨਹੀਂ, ਅਸੀਂ ਥੱਕ ਲੈਂਦੇ ਥੱਕ ਜਾਂਦੇ ਹਾਂ। ਤੂੰ ਦਾਤਾ ਦਾ ਤਾਰ ਤੇਰਾ ਦਿੱਤਾ ਖਾਵਣਾ। ਭਗਤ ਜਨਾਂ ਕੈ ਸੰਗ ਪਾਪ ਗਵਾਵਣਾ। ਹੇ ਵਾਹਿਗੁਰੂ, ਹੇ ਸਤਿਗੁਰੂ, ਆਪ ਭਗਤ ਜਨਾਂ ਦੇ ਸੰਗ ਰਹਿੰਦੇ ਹੋ, ਅਤੇ ਆਪ ਹੀ ਉਹਨਾਂ ਦੇ ਪਾਪ ਨੂੰ ਗਵਾ ਦਿੰਦੇ ਹੋ, ਪਾਪ ਕੱਢ ਦਿੰਦੇ ਹੋ, ਪਾਪਾਂ ਦਾ ਨਾਸ ਕਰ ਦਿੰਦੇ ਹੋ। ਜੇ ਨਾਨਕ ਸਦ ਬਲਹਾਰਾ ਬਲ ਬਲ ਜਾਵਣਾ। ਜੇ ਨਾਨਕ ਸਦ ਬਲਹਾਰਾ ਬਲ ਬਲ ਜਾਵਣਾ। ਐਸੇ ਸਤਿਗੁਰੂ ਤੋਂ ਬਲਹਾਰੇ ਜਾਈਏ, ਵਾਰੇ ਜਾਈਏ, ਬਲ ਬਲ ਜਾਈਏ। ਸਲੋਕ ਮਹੱਲਾ ਚੌਥਾ। ਅੰਤਰ ਅਗਿਆਨ ਪਈ ਮਤ ਮੱਧਮ, ਸਤਿਗੁਰ ਕੀ ਪ੍ਰਤੀਤ ਨਾਹੀ। ਅੰਤਰ ਅਗਿਆਨ ਪਈ ਮਦ ਮੱਧਮ, ਸਤਿਗੁਰ ਕੀ ਪ੍ਰਤੀਤ ਨਾਹੀ। ਅੰਦਰ ਕਪਟ ਸਭ ਕਪਟੋ ਕਰ ਜਾਣਾ, ਕਪਟੇ ਖਪੈ ਖਪਾਈ। ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਇਸ ਸਲੋਕ ਅੰਦਰ ਸਾਨੂੰ ਕੀ ਉਪਦੇਸ਼ ਕਰਦੇ ਹਨ। ਅੰਤਰ ਅਗਿਆਨ ਭਈ ਮਦ ਮੱਧਮ, ਸਤਿਗੁਰ ਕੀ ਪ੍ਰਤੀਤ ਨਾਹੀ। ਅੰਦਰ ਸਾਡੇ ਅਗਿਆਨਤਾ ਦਾ ਅੰਧੇਰਾ ਹੈ, ਮਤ ਸਾਡੀ ਥੋੜ੍ਹੀ ਹੈ, ਸਤਿਗੁਰ ਦੀ ਪ੍ਰਤੀਤ ਅਸੀਂ ਲਈ ਨਹੀਂ, ਸਤਿਗੁਰ ਦੇ ਭਾਣੇ ਵਿੱਚ ਅਸੀਂ ਚੱਲੇ ਨਹੀਂ। ਅੰਦਰ ਕਪਟ ਸਭ ਕਪਟੋ ਕਰ ਜਾਣਾ, ਕਪਟੇ ਖਪੈ ਖਪਾਈ। ਸਾਡੇ ਅੰਦਰ ਕਪਟ ਹੈ, ਹੇਰਾ ਫੇਰੀਆਂ ਨੇ, ਅਸੀਂ ਹੇਰਾ ਫੇਰੀਆਂ ਹੀ ਕਰੀ ਜਾ ਰਹੇ ਹਾਂ, ਹੇਰਾ ਫੇਰੀਆਂ ਵਿੱਚ ਹੀ ਖਪਦੇ ਤਪਦੇ ਜੀਵਨ ਬਤੀਤ ਕਰਦੇ ਹਾਂ।
सतगुर का भाणा चित न आवै अपने सुए फिराई, सतगुर का भाणा चित न आवै अपने सुए फिराई। असी सतगुरु दे भाणे विच अपने चित नूं लाया नहीं, असी अपने भाणे विच ही चली जाए जा रहे हाँ। कृपा करे जी अपनी ता नानक शब्द समाई, कृपा करे जी अपनी ता नानक शब्द समाई। ये सतगुरु अपनी कृपा कर देवे, अपने मेहर भरिया अपना हथ गुरसिख दे सिर दे धर देवे, तां वो शब्द शरीर रूपी मंदिर दे अंदर समा जांदा है। वो शब्द ही परमात्मा है, वो शब्द ही नाम है, वो शब्द ही ईश्वर है, वो शब्द ही गॉड है, वो शब्द दा ही कण कण विच वासा है। महला चौथा, मनमुख माया मोह व्यापे दूजे पाए मनुआ थिर नाए। मनमुख माया मोहे व्यापे दूजे पाए मनुआ थिर नाए। मनमुख इंसान माया दे विच गलतान होया फिरदा है, मन नूं टिकाया नहीं। अन दिन जलत रह दिन राती होमै खपै खपाए। अन दिन जलत रह दिन राती होमै खपै खपाए। रात दिन जलता ही रहिंदा है, अंदर अग्नि दा बोलबाला है। भाव इंसान खपदा तपदा जीवन बतीत करदा है, हंकार विच ही फसिया रहिंदा है। अंतर लोभ महा गुबारा तिनकै निकट ना कोई जाए। अंतर लोभ महा गुबारा तिनकै निकट ना कोई जाए। मनमुख इंसान दे अंदर लोभ दा कुत्ता लोभ अहंकार सिर नूं चढ़िया है, उहदे लागे कोई ढुकदा नहीं। ओए आप दुखी सुख कबू न पावै जन्म मरै मर जाए। ओए आप दुखी सुख कबू न पावै जन्म मरै मर जाए। ओ मनमुख इंसान आप ही दुखी है, सुख उसने कदी प्राप्त किया नहीं। जम्मण मरण दे चक्कर विच ही रहिंदा है, मरदा जमदा इसे तरह ही 84 लाख जूना भोगदा है। नानक बख्श लए प्रभ साचा जे गुर चरनी चित लाए। नानक बख्श लए प्रभ साचा जे गुर चरनी चित लाए। ओ परमात्मा गुरसिख नूं इंसान नूं बख्श लए बख्शां कर दवे, मेहर भरिया सिर ते हथ रख दवे, तां गुरु दे चरणां विच गुरसिख दा चित लग जांदा है, मन टिक जांदा है, मन नूं शांति मिल जांदी है, नाम गुरसिख नूं सतगुरु कोलों प्राप्त हो जांदा है। पौड़ी संत भगत परवान जो प्रपाया, संत भगत परवान जो प्रपाया, सही बचिखण जंत जिनी हर त्याया, अमृत नाम निदान भोजन खाया, संत जना की धूर मस्तक लाया, संत जना की धूर मस्तक लाया, नानक पए पनीत हर तीर्थ नाया, नानक पए पनीत हर तीर्थ नाया। इस पौड़ी दे अंदर गुरु साहिब सानू की संबोधित करते हैं, संत भगत परवान जो प्रपाया। ओ संत भगत परवान हो गए जिस परमात्मा ने पाया, पाप परमात्मा ने कृपा की मेहर भरिया सिर ते हथ रखिया, वो प्रवान हो गए। उन्हों का आना संसार ते ऐसे भगत जना का सफल हो गया। सही बजिकण जंत जिनी हर त्याया, सही बजिकण जंत जिनी हर त्याया, ऐसे जीव जंतु जिहदा हरी का नाम जपते ने वो पार उतारा ऐसे जना का हो जाता है। अमृत नाम निदान भोजन खाया, संत जना की धूर मस्तक लाया, जिन्हां गुरसिखा ने संत जना की चरणा की धूड़ी नूं मस्तक नाल लाया, उन्हां ने ही नाम अमृत भोजन खाधा। नानक पए पनीत
ਹਰ ਤੀਰਥ ਨਾਇਆ ਨਾਨਕ ਪਏ ਪਨੀਤ ਹਰ ਤੀਰਥ ਨਾਇਆ ਐਸੇ ਵਾਹਿਗੁਰੂ ਦੀ ਕਿਰਪਾ ਨਾਲ ਐਸੇ ਗੁਰਸਿੱਖ ਪਨੀਤ ਹੋ ਗਏ ਜਨਮਾਂ ਜਨਮਾਂ ਦੀ ਮੈਲ ਕੱਟੀ ਗਈ ਹਰੀ ਤੀਰਥ ਅੰਦਰੋਂ ਨਾਤਾ ਅੰਦਰ ਦੀ ਮਲਨ ਲੱਥ ਗਈ ਤੀਰਥ ਨਾਵਣ ਜਾਓ ਤੀਰਥ ਨਾਮ ਹੈ ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ ਜਿਸ ਕੋਲ ਅੰਦਰ ਦਾ ਗਿਆਨ ਹੈ ਉਹੀ ਸੱਚ ਨਾਲ ਜੁੜ ਜਾਂਦਾ ਹੈ ਗਿਆਨ ਧਿਆਨ ਕਿਛ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਗਿਆਨ ਧਿਆਨ ਕਿਛ ਕਰਮ ਨਾ ਜਾਣਾ ਨਾ ਹੈ ਨਾ ਨਿਰਮਲ ਕਰਨੀ ਸਾਧ ਜਨਾ ਕੇ ਅੰਚਲ ਲਾਵੋ ਬਿਖਮ ਨਦੀ ਜਾਏ ਤਰਣੀ ਸਾਧ ਜਨਾ ਕੇ ਅੰਚਲ ਲਾਵੋ ਬਿਖਮ ਨਦੀ ਜਾਏ ਤਰਣੀ ਗੁਰਬਾਣੀ ਅੰਦਰ ਦੀ ਹੈ ਧੁਰ ਕੀ ਹੈ ਧੁਰਦੀ ਹੈ ਧੁਰਾ ਅੰਦਰ ਹੈ ਸੰਤ ਭਗਤ ਪਰਵਾਨ ਜੋ ਪ੍ਰਭ ਭਾਇਆ ਸੇਈ ਬਜਿਕਣ ਜੰਤ ਜਿਨੀ ਹਰ ਧਿਆਇਆ ਅੰਮ੍ਰਿਤ ਨਾਮ ਨਿਧਾਨ ਭੋਜਨ ਖਾਇਆ ਸੰਤ ਜਨਾ ਕੀ ਧੂਰ ਮਸਤਕ ਲਾਇਆ ਨਾਨਕ ਪਏ ਪਨੀਤ ਹਰ ਤੀਰਥ ਨਾਇਆ ਨਾਨਕ ਪਏ ਪਨੀਤ ਹਰ ਤੀਰਥ ਨਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਓਂਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਵੰ ਗੁਰ ਪ੍ਰਸ਼ਾਦ ਇੱਕ ਓਂਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਵੰ ਗੁਰ ਪ੍ਰਸ਼ਾਦ ਇੱਕ ਓਂਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ